ਅੱਛਾ ਇਸ ਵਜ੍ਹਾ ਤੋਂ ਰਸਤਾ ਬਲੌਕ ਹੋਇਆ ਇਹ ਜਦੋਂ ਓਵਰਲੋਡਿੰਗ ਕਰ ਲੈਂਦੇ ਨੇ ਬਾਅਦ ਚ ਫਿਰ ਐਵੇਂ ਤਸਵੀਰ ਚੱਲਦੇ ਆ ਬਾਹਰ ਆ ਗਿਆ किधर आ गया की कर रहा ट्रैक्टर वाला ਉਹ ਭਜਾ ਰਿਹਾ ਉਹ ਦੂਜੇ ਉਹ ਡਿੱਗਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨੂੰ अच्छा ਤਾਂ ਜੋ ਜਾਨ ਛੁੱਟੇ ਟਾਇਰ ਵੱਜ ਜਾਣ ਟਰਾਲੇ ਦੇ ਇਹ ਜੰਪ ਜੁਮ ਮਰਾ ਰਿਹਾ ਜੋ ਕਿਸੇ ਪਾਸੇ ਡਿੱਗੇ ਅੱਗੋਂ ਨਾ ਹੁੱਕ ਵੀ ਲਾਈ ਹੁੱਕ ਨੂੰ ਵੀ ਸਿੰਗਲ ਪਾਇਆ ਹੈ हो रहा ने मैं कहना हौसला ट्रैक्टर वाले का अल्लाह माफी देख कोई टायर भी ट्रैक्टर बंद ओ वे फोन दी ओ ਵੇਖੀ ਬਣਾ ਲੈਂਦਾ ਹੁਣ ਉਸ ਕਰ ਇਹ ਲੈਣ ਆਓ ਮਚਨ ਦਾ ਹੈ रेंजर वाले तार तक गई